ਸਰਦੀ ਤਾਂ ਹਜੇ ਸ਼ੁਰੂ ਵੀ ਨਹੀਂ ਹੋਈ ਅਤੇ ਬਦਾਮ ਵੀ ਮੈਂ ਲੈ ਆਂਦੇ ਨੇ। ਮੈਂ ਉਸ ਲਈ ਬਦਾਮ ਲੈ ਆਂਦੇ ਆ ਕਿ ਸਰਦੀ ਆਏਗੀ ਅਤੇ ਸਾਰੇ ਟੱਬਰ ਨੂੰ ਹੋ ਜਾਏਗੀ ਖੰਘ। ਜਦ ਖੰਘ ਹੋਏਗੀ ਤਾਂ ਖੰਘ ਦੇ ਸ਼ਰਬਤ ਪੀ ਪੀ ਕੇ ਸਾਰੇ ਆ ਜਾਂਦੇ ਆ ਤੰਗ। ਫਿਰ ਖੰਘ ਨਹੀਂ ਜਾਂਦੀ ਪੂਰੀ ਸਰਦੀ। ਇਸ ਲਈ ਮੈਂ ਤਾਂ ਬਦਾਮ ਦਾ ਬਣਾਵਾਂਗੀ ਪਾਊਡਰ, ਦੁੱਧ ਨੂੰ ਕਰਾਂਗੀ ਗਰਮ, ਉਹਦੇ ਵਿੱਚ ਪਾਵਾਂਗੀ 1 ਚਮਚ ਬਦਾਮ ਦਾ ਪਾਊਡਰ ਅਤੇ ਉਸ ਗਰਮ ਦੁੱਧ ਨੂੰ ਮੈਂ ਪੀ ਕੇ ਸੌਵਾਂਗੀ ਅਤੇ ਮੈਨੂੰ ਆਵੇਗਾ ਸੁੱਖ ਦਾ ਸਾਹ। ਨਾਲ ਮੈਂ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਵੀ ਪਿਆਵਾਂਗੀ। ਤੁਸੀਂ ਵੀ ਮੇਰੇ ਵਾਲਾ ਤਰੀਕਾ ਅਜ਼ਮਾਓ।